दोस्तों जेकर ਤੁਹਾਡੇ ਲੰਗ ਤੁਹਾਡੇ ਫੇਫੜਿਆਂ ਦੇ ਵਿੱਚ ਕਫ ਜ਼ਿਆਦਾ ਬਣਦੀ ਹੈ, ਬਲਗਮ ਜ਼ਿਆਦਾ ਬਣਦੀ ਹੈ, ਤੁਹਾਡਾ ਗਲਾ ਖਰਾਬ ਰਹਿੰਦਾ ਹੈ, ਸਾਹ ਨਾੜੀ 'ਚ ਕੋਈ ਦਿੱਕਤ ਹੈਗੀ ਹੈ, ਸਿਰ ਦਰਦ ਤੁਹਾਡਾ ਨਹੀਂ ਹਟ ਰਿਹਾ, ਪਾਚਨ ਤੰਤਰ ਤੁਹਾਡਾ ਕਮਜ਼ੋਰ ਹੈ, ਤਾਂ ਅਸੀਂ ਇਹ ਦਵਾਈ ਤਿਆਰ ਕੀਤੀ ਹੈ। ਰਾਤ ਨੂੰ ਸੌਣ ਵੇਲੇ ਤੁਸੀਂ ਛਾਤੀ ਦੇ ਉੱਤੇ ਇਸ ਨੂੰ ਲਗਾ ਕੇ ਸੌ ਜਾਓ। ਸਵੇਰੇ ਤੁਸੀਂ ਬਹੁਤ ਜ਼ਿਆਦਾ ਬੈਟਰ ਫੀਲ ਕਰੋਗੇ। ਜੇਕਰ ਤੁਹਾਡੀ ਕਫ ਨਹੀਂ ਠੀਕ ਹੋ ਰਹੀ, ਤੁਸੀਂ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਹੋ, ਤਾਂ ਇਹ ਬਹੁਤ ਜ਼ਿਆਦਾ ਕਾਰਗਰ ਹੈਗੀ ਹੈ। ਤੁਸੀਂ ਰਾਤ ਨੂੰ ਲਗਾ ਕੇ ਸੌ ਸਕਦੇ ਹੋ, ਇਸ ਨੂੰ ਪੀ ਵੀ ਸਕਦੇ ਹੋ। ਸੋ ਇਸ ਦੇ ਨਾਲ ਤੁਹਾਡੀ ਜਿਹੜੀ ਛਾਤੀ ਦੇ ਸਾਹ ਰਿਲੇਟਡ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਰੋਗ ਹੈਗਾ ਤੁਹਾਡਾ ਉਹ ਠੀਕ ਹੋ ਜਾਏਗਾ। ਜੇਕਰ ਤੁਸੀਂ ਇਸ ਨੂੰ ਮੰਗਵਾਉਣਾ ਚਾਹੁੰਦੇ ਹੋ, ਨੰਬਰ ਸਕਰੀਨ ਤੇ ਆਇਆ ਹੋਇਆ, ਤੁਸੀਂ ਆਰਡਰ ਕਰ ਸਕਦੇ ਹੋ।